ਸੋ ਸਾਧ ਸੰਗਤ ਜਦੋਂ ਵੀ ਪ੍ਰਸ਼ਾਦਾ ਆਵੇ ਪਹਿਲਾਂ ਤਾਂ ਸ਼ੁਕਰਾਨਾ ਕਰਨਾ ਚਾਹੀਦਾ ਵੀ ਮਹਾਰਾਜ ਬੜੀ ਕਿਰਪਾ ਕੀਤੀ, ਬੜੀ ਮਿਹਰ ਕੀਤੀ। ਕਿੰਨਾ ਕੁ ਟਾਈਮ ਲੱਗਦਾ? 5 ਵਾਰੀ ਮੂਲ ਮੰਤਰ ਸਾਹਿਬ ਦਾ ਜਾਪ ਕਰਕੇ ਧੰਨ ਗੁਰੂ ਨਾਨਕ ਸਾਹਿਬ ਕਹਿ ਕੇ ਛਕ ਲਓ, ਫਿਰ ਹੱਥ ਧੋ ਕੇ ਫਿਰ 5 ਵਾਰੀ ਮੂਲ ਮੰਤਰ ਸਾਹਿਬ ਕਰਕੇ ਫਿਰ ਅਰਦਾਸ ਕਰੋ। ਜਿਹੜਾ ਤੁਸੀਂ ਖਾਣਾ ਖਾਓਗੇ ਉਹਦਾ ਵੀ ਉਧਾਰ ਹੋ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਹੀਂ ਤਾਂ ਮਹਾਰਾਜ ਕਹਿੰਦੇ ਬਾਬਾ